और प्रभु जी का धन्यवाद शुक्र करते हैं अज्ज इस समय के लिए अज्ज इस वक्त के लिए जो परमेश्वर ने अज्ज का समय साड़ी जिंदगी बख्शे और सारे जिन्हें भी लोग इस वीडियो में देख रहे हैं जैमसी दी और तुसी देख रहे सी कि असी रसन जिहड़ा रस्त सी थोड़ी लोगों को चैरिटी कर रहे सी और ये असी वीडियो बनाना नहीं सी चाहते असी इस करके बनाए इस मैसेज के द्वारा जो असी थोड़ी जिन्नी क मैनू परमेश्वर ने हिम्मत दिती जिन्नी क मेरी कंपैसिटी है उन्नी क असी चैरिटी की है लोगों को दसदा जिन्हों को जोड़े दिहाड़ीदार ने बिल्कुल जोड़े डाउन कंडीशन के लोग ने जिन्हें जोड़े लोग रोज़ दिहाड़ी ला के रोज़ का उन्हों का खर्चा चलता है जिमें कि एक बंदा 100 रुपया रोज़ का कमाता है तो 100 रुपये के ही पूरे अपना रोज़ का सौदा लैके आता है थोड़ा थोड़ा करके पर अज हालात योजे है कि दिहाड़ी तो है नहीं पर अज साडा फर्ज बनता है कि असी थोड़ी थोड़ी हेल्प करिए लोगों यही कि असी हेल्प जेकर साढ़े को ज़्यादा है तो फिर ही कर सकते हैं जेकर साढ़े को 10,000 है जां 50,000 है तो सोचिए कि असी फिर ही हेल्प करिए पर इदा नहीं और सानू अज हेल्प करने की लोड़ है थोड़े चो थोड़ा देने की लोड़ है लोगों को क्योंकि अज समा असी देख रहे हैं कि समा कहोजा चल रहा कि लोगों को खाने के लिए रासन नहीं है जेकर लोगों को खाने के लिए रासन नहीं है तो असी थोड़ा थोड़ा करके एक दूसरे की हेल्प करांगे मेरे को सोचो कि 1,000, 1,500, 2,000 की कंपैसिटी है तो जेकर मैं और परमेश्वर की महिमा के लिए असी लोगों को खाने के लिए रासन देते हाँ जो थोड़ा थोड़ा भी देंगे हाँ तो सचमुच परमेश्वर साढ़े ते कृपा करने वाला परमेश्वर है वो दयालु परमेश्वर साढ़ा हक नहीं रखेगा पर अज समा है ये नहीं सोचना कि साढ़े को बहुत ज़्यादा है तो फिर ही असी किसी को देिए जेकर अज थोड़ा भी है साढ़े को तो असी थोड़े चु थोड़ा दे सकते हैं क्योंकि परमेश्वर के वचन च लिखा जो प्रभु यीशु मसीह खजाने ते बैठे और खजाने ते जो बैठे तो देख रहे लोग दान पा रहे लोग दसवंध पा रहे और प्रभु जी लागे बैठे वेख रहे कोई बड़ धनवान कुछ बहुत पा रहे कुछ थोड़ा पा रहे एक कंगाल विधवा आई कंगाल विधवा ने आके 2 दमड़ियां पा दित्तियां जदों ने 2 दमड़ियां पाइया तो परमेश्वर ने कहा कि इसने सारा कुछ पा दिता है इसने सारा कुछ पा दिता है जो कुछ इहदा सीगा सारा कुछ ही पा दिता क्योंकि उहदे कोल जो कुछ है सी उह सारा कुछ पा दिता परमेश्वर ने तां ही कहा कि जो कुछ इहदे कोल सी सारा कुछ इहने पा दिता है अज जेकर साडे कोल थोड़ा है तो थोड़े दे विच ही असी लोगों की हेल्प कर सकते हैं
ਜੇਕਰ ਅਸੀਂ 50 ਰੁਪਈਆਂ ਦੀ ਹੈਲਪ ਕਿਸੇ ਦੀ ਕਰਾਂਗੇ ਤੇ ਅਸੀਂ ਉਸ ਦੇ ਬਰਾਬਰ ਹਾਂ ਜਿਹੜਾ 10,000 ਦੀ ਮਦਦ ਕਰ ਲਿਆ ਰਿਹਾ ਜਾਂ 1,000 ਬੰਦੇ ਦੀ ਮਦਦ ਕਰ ਰਿਹਾ ਜਾਂ 100 ਬੰਦੇ ਦੀ ਹੈਲਪ ਕਰ ਰਿਹਾ ਅਸੀਂ ਉਹਦੇ ਬਰਾਬਰ ਹਾਂ ਕਿਉਂਕਿ ਪਰਮੇਸ਼ੁਰ ਨੇ ਤਾਂ ਹੀ ਕਿਹਾ ਕਿ ਇਸ ਵਿਧਵਾ ਨੇ ਇਸ ਭੈਣ ਨੇ ਸਾਰਾ ਕੁਛ ਹੀ ਪਾ ਦਿੱਤਾ ਅੱਜ ਸਾਡਾ ਫਰਜ਼ ਬਣਦਾ ਜੇਕਰ ਸਾਡੇ ਕੋਲ ਥੋੜ੍ਹਾ ਸੋਚੋ ਜੇਕਰ ਉਹ ਭੈਣ ਸੋਚਦੀ ਕਿ ਮੇਰੇ ਕੋਲ ਬਹੁਤ ਥੋੜ੍ਹਾ ਹੈ ਅਤੇ ਮੈਂ ਰਹਿਣ ਦੇਣੀ ਨਹੀਂ ਪਾਉਂਦੀ ਅਤੇ ਫਿਰ ਉਹ ਸੋਚ 'ਚ ਹੀ ਰਹਿ ਜਾਂਦੀ ਅੱਜ ਜੇਕਰ ਸੋਚੀਏ ਕਿ ਸਾਡੇ ਕੋਲ ਕੁਛ ਨਹੀਂ ਹੈ ਸਾਡੇ ਕੋਲ ਥੋੜ੍ਹਾ ਹੈ ਜੇਕਰ ਸਾਡੇ ਕੋਲ ਬਹੁਤਾ ਹੋਏਗਾ ਤਾਂ ਫਿਰ ਹੀ ਅਸੀਂ ਲੋਕਾਂ ਦੀ ਹੈਲਪ ਕਰ ਸਕਦੇ ਜੇਕਰ ਬਹੁਤਾ ਨਹੀਂ ਹੋਏਗਾ ਤਾਂ ਫਿਰ ਕਿੱਦਾਂ ਕਰਾਂ ਜਿੰਨਾ ਚਿਰ ਨੂੰ ਅਸੀਂ ਬਹੁਤਾ ਡਿੱਗਣਾ ਉਹਨਾਂ ਚਿਰ ਨੂੰ ਤਾਂ ਹੋ ਨਹੀਂ ਸਕਦਾ ਕਿਉਂਕਿ ਅੱਜ ਜੇਕਰ ਸਾਡੇ ਕੋਲ ਕੰਪੈਸਟੀ 1,000 ਰੁਪਈਏ ਦੀ ਹੈ 500 ਰੁਪਈਏ ਦੀ ਹੈ ਤਾਂ ਅਸੀਂ ਕਿਸੇ ਦੀ ਹੈਲਪ ਕਰ ਸਕਦੇ ਹਾਂ ਅੱਜ ਸਮਾਂ ਹੈ ਅੱਜ ਸਮਾਂ ਹੈਲਪ ਕਰਨ ਦਾ ਔਰ ਇੱਕ ਨਾਲ ਹੀ ਮੈਂ ਇੱਕ ਮੈਸੇਜ ਹੋਰ ਆਪਣੇ ਭੈਣ ਭਰਾਵਾਂ ਨੂੰ ਦੇਣਾ ਚਾਹੁੰਦਾ ਕਿ ਇਹ ਦਿਨ ਜਿਹੜੇ ਬੁਰੇ ਨੇ ਬਹੁਤ ਜਲਦੀ ਨਿਕਲ ਜਾਣਗੇ ਪਰਮੇਸ਼ੁਰ ਦੇ ਲੋਕ ਮਸੀਹ ਲੋਕ ਸਤਾਰਿਆਂ ਵਾਂਗੂ ਪਰਮੇਸ਼ੁਰ ਦਾ ਵਚਨ ਕਹਿੰਦਾ ਅੰਤ ਦੇ ਦਿਨਾਂ 'ਚ ਸਤਾਰਿਆਂ ਵਾਂਗੂ ਚਮਕਣਗੇ ਅਸੀਂ ਇਹਨਾਂ ਦਿਨਾਂ ਦੇ ਵਿੱਚ ਸਤਾਰਿਆਂ ਵਾਂਗੂ ਚਮਕਾਂਗੇ ਕਿਉਂਕਿ ਦਿਨ ਬਹੁਤ ਜਲਦੀ ਨਿਕਲਣ ਵਾਲੇ ਨੇ ਔਰ ਪਰਮੇਸ਼ੁਰ ਆਪਣੇ ਲੋਕਾਂ 'ਤੇ ਦਇਆ ਕਰੇਗਾ ਪਰਮੇਸ਼ੁਰ ਫਜ਼ਲ ਕਰੇਗਾ ਔਰ ਪਰਮੇਸ਼ੁਰ ਦਇਆ ਕਰੇਗਾ ਔਰ ਜੇਕਰ ਅੱਜ ਮੈਂ ਸੋਚਦਾ ਕਿ ਮੇਰੇ ਕੋਲ ਥੋੜ੍ਹੇ ਨੇ ਅਤੇ ਮੈਂ ਜੇਕਰ ਮੇਰੇ ਕੋਲ ਬਹੁਤੇ ਹੋਣ ਤਾਂ ਮੈਂ ਕਿਸੇ ਦੀ ਹੈਲਪ ਕਰ ਸਕਦਾ ਅਤੇ ਜੇਕਰ ਮੈਂ ਥੋੜ੍ਹੇ 'ਚ ਹੈਲਪ ਨਹੀਂ ਕਰਦਾ ਤਾਂ ਮੇਰੇ ਕੋਲ ਬਹੁਤਾ ਕਿੱਦਾਂ ਹੋਵੇਗਾ ਅੱਜ ਅਸੀਂ ਪਰਮੇਸ਼ੁਰ ਦੇ ਵਚਨ ਦੇ ਅਨੁਸਾਰ ਇਹ ਥੋੜ੍ਹੀ ਲੋਕਾਂ ਦੀ ਹੈਲਪ ਕੀਤੀ ਹੈ ਔਰ ਲੋਕਾਂ ਨੂੰ ਦਿੱਤਾ ਹੈ ਰਾਸ਼ਨ ਔਰ ਜੇਕਰ ਮੇਰੀ ਸਲਾਹ ਇਹ ਹੈ ਕਿ ਸਭ ਅਸੀਂ ਜੇਕਰ ਅਸੀਂ ਬਹੁਤਾ ਨਹੀਂ ਕਰ ਸਕਦੇ ਕਿਸੇ ਦੀ 500 ਰੁਪਈਏ ਦੀ ਹੈਲਪ ਕਰ ਸਕਦੇ ਹਾਂ 500 ਰੁਪਈਏ ਦੀ ਅਸੀਂ ਰਸਤ ਲੈ ਕੇ ਦੇ ਸਕਦੇ ਹਾਂ 200 ਰੁਪਈਏ ਦੀ ਲੈ ਕੇ ਦੇ ਸਕਦੇ ਹਾਂ ਇੱਕ ਘਰ ਨੂੰ 100 ਰੁਪਈਏ ਦੀ ਲੈ ਕੇ ਦੇ ਸਕਦੇ ਹਾਂ ਕਿਉਂਕਿ ਇਹ ਸਾਡਾ ਫਰਜ਼ ਹੈ ਜੇਕਰ ਅਸੀਂ ਅੱਜ ਮਦਦ ਨਹੀਂ ਕਰਾਂਗੇ ਤਾਂ ਫਿਰ ਅਸੀਂ ਸਹੀ ਨਹੀਂ ਹੈ ਇਹ ਪਰਮੇਸ਼ੁਰ ਦੀ ਆਵਾਜ਼ਾਂ 'ਚ ਕਰਦੇ ਕਿਉਂਕਿ ਅੱਜ ਸਮਾਂ ਹੈ ਲੋਕਾਂ ਦੀ ਮਦਦ ਕਰਨ ਦਾ ਅੱਜ ਸਮਾਂ ਹੈ ਲੋਕਾਂ ਦੀ ਹੈਲਪ ਕਰਨ ਦਾ ਜੀ ਅੱਜ ਅਸੀਂ ਮਦਦ ਦੂਸਰਾ ਨੰਬਰ ਅੱਜ ਸਮਾਂ ਪਰਮੇਸ਼ੁਰ ਨੇ ਦਿੱਤਾ ਜ਼ਿਆਦਾ ਤੋਂ ਜ਼ਿਆਦਾ ਮਸੀਹ ਲੋਕਾਂ ਨੂੰ ਇਹ ਮੈਸੇਜ ਹੈ ਇਹ ਸਲਾਹ ਹੈ ਮੇਰੀ ਕਿ ਜ਼ਿਆਦਾ ਤੋਂ ਜ਼ਿਆਦਾ ਅਸੀਂ ਪ੍ਰਾਰਥਨਾ ਕਰੀਏ ਜ਼ਿਆਦਾ ਤੋਂ ਜ਼ਿਆਦਾ ਅਸੀਂ ਆਪਣੇ ਬੱਚਿਆਂ ਨੂੰ ਪ੍ਰਾਰਥਨਾ 'ਚ ਬਿਠਾ ਲਈਏ ਜ਼ਿਆਦਾ ਤੋਂ ਜ਼ਿਆਦਾ ਅਸੀਂ ਪਰਮੇਸ਼ੁਰ ਦੇ ਕੰਮਾਂ ਦੇ ਵਿੱਚ ਬੀਜੀ ਰਹੀਏ ਅਸੀਂ ਦੇਖਦੇ ਹਾਂ ਕਿ ਅੱਜ ਬਿਲਕੁਲ ਦੁਨੀਆ ਵਿਹਲੀ ਅੰਦਰ ਬੈਠੇ ਲੋਕ ਫਿਰ ਵੀ ਲੋਕ ਕੋਈ ਅੱਜ ਦੇਖਦੇ ਹਾਂ ਅਸੀਂ ਮਸੀਹ ਲੋਕ ਕੋਈ ਵਟਸਐਪ 'ਤੇ ਲੱਗਾ ਕੋਈ ਫੇਸਬੁੱਕ 'ਤੇ ਲੱਗਾ ਆਪਣਾ ਟਾਈਮ ਪਾਸ ਕਰ ਰਿਹਾ ਕੋਈ ਟੀ ਵੀ ਵੇਖ ਕੇ ਟਾਈਮ ਪਾਸ ਕਰ ਰਿਹਾ ਇਹ ਟਾਈਮ ਪਾਸ ਕਰਨ ਦਾ ਸਮਾਂ ਨਹੀਂ ਹੈ ਇਹ ਪਰਮੇਸ਼ੁਰ ਦੀ ਹਜ਼ੂਰੀ 'ਚ ਬੈਠਣ ਦਾ ਸਮਾਂ ਹੈ ਇਹ ਪ੍ਰਾਰਥਨਾ ਕਰਨ ਦਾ ਸਮਾਂ ਹੈ ਇਹ ਪਰਮੇਸ਼ੁਰ ਦੇ ਚਰਨਾਂ 'ਚ ਲੱਗਣ ਦਾ ਸਮਾਂ ਹੈ ਤਾਂ ਕਿ ਪਰਮੇਸ਼ੁਰ ਕਿਰਪਾ ਕਰੇ ਇਸ ਮਰੀ ਨੂੰ ਸਾਡੇ ਦੇਸ਼ ਤੋਂ ਖਤਮ ਕਰੇ ਪੂਰੇ ਵਰਲਡ ਤੋਂ ਖਤਮ ਕਰੇ ਔਰ ਪਰਮੇਸ਼ੁਰ ਦਇਆ ਕਰੇ ਕਿਉਂਕਿ ਉਹ ਮਹਾਨ ਪਰਮੇਸ਼ੁਰ ਹੈ ਉਹ ਪਰਮੇਸ਼ੁਰ ਦਾ ਵਚਨ ਕਹਿੰਦਾ ਕਾਲ ਦੇ ਦਿਨਾਂ ਦੇ ਵਿੱਚ ਜਦ ਜਦ ਵੀ ਮੁਸੀਬਤ ਆਈ ਜਦ ਜਦ ਵੀ ਕਾਲ ਪਏ ਪਰਮੇਸ਼ੁਰ ਦੇ ਲੋਕ ਵਧੇ ਏਲੀਆ ਨਬੀ ਦੇ ਬਾਰੇ ਅਸੀਂ ਪਰਮੇਸ਼ੁਰ ਦੇ ਵਚਨ 'ਚੋਂ ਪੜ੍ਹਦੇ ਹਾਂ ਕਿ ਪਰਮੇਸ਼ੁਰ ਦੇ ਵਚਨ 'ਚ ਲਿਖਿਆ ਕਾਲ ਦੇ ਦਿਨਾਂ 'ਚ ਕੌਵੇ ਆ ਕੇ ਉਹਦੇ ਲਈ ਖਾਣਾ ਲੈ ਕੇ ਆਉਂਦੇ ਸੀ ਕੌਵਾ ਇੱਕ ਹੱਥਾਂ 'ਚੋਂ ਕੋਲ ਲੈਣ ਵਾਲਾ ਜਾਨਵਰ ਹੈ ਉਹ ਪਰਮੇਸ਼ੁਰ ਦੇ ਦਾਸ ਦੇ ਕੋਲ ਖਾਣਾ ਲੈ ਕੇ ਆਉਂਦੇ ਸੀ ਇਹਨਾਂ ਦਿਨਾਂ ਦੇ ਵਿੱਚ ਪਰਮੇਸ਼ੁਰ ਸਾਨੂੰ ਆਸ਼ਿਤ ਕਰੇਗਾ ਪਰਮੇਸ਼ੁਰ ਸਾਨੂੰ ਵਧਾਵੇਗਾ ਪਰਮੇਸ਼ੁਰ ਸਾਡੇ ਉੱਤੇ ਦਇਆ ਕਰੇਗਾ ਪਰਮੇਸ਼ੁਰ ਦੇ ਵਚਨ 'ਚ ਲਿਖਿਆ ਦਹੀ ਪਰਮੇਸ਼ੁਰ ਦੀ ਹੈਕਲ ਹੈ ਜੇਕਰ ਪਰਮੇਸ਼ੁਰ ਦਾ ਆਤਮਾ ਇਹਦੇ ਅੰਦਰ ਵੱਸਦਾ ਹੈ ਤਾਂ ਕੋਈ ਵੀ ਬਿਮਾਰੀ ਸਾਡੇ ਅੰਦਰ ਇੰਟਰ ਨਹੀਂ ਕਰ ਸਕਦੀ ਪਰਮੇਸ਼ੁਰ ਦਾ ਵਚਨ ਕਹਿੰਦਾ ਤੇਰੇ ਮੁੱਢ 1,000 ਤੇਰੇ ਸੱਜੇ ਹੱਥ 10,000 ਡਿੱਗਣਗੇ ਪਰ ਉਹ ਤੇਰੇ ਨੇੜੇ ਨਾ ਆਵੇਗੀ ਤੁਸੀਂ ਆਪਣੇ ਆਸ ਪਾਸ ਹਜ਼ਾਰਾਂ ਡਿੱਗਦੇ ਵੇਖੋਗੇ ਬਿਮਾਰੀਆਂ ਦੇ ਨਾਲ 10,000 ਕਹਿੰਦਾ ਤੇਰੇ ਸੱਜੇ ਹੱਥ ਡਿੱਗਣਗੇ ਪਰ ਉਹ ਤੇਰੇ ਨੇੜੇ ਨਾ ਆਵੇਗੀ ਔਰ ਪਰਮੇਸ਼ੁਰ ਦਾ ਵਚਨ ਇਹ ਸਾਨੂੰ ਦਲੇਰੀ ਦਿੰਦਾ ਤਸੱਲੀ ਦਿੰਦਾ ਕੋਈ ਵੀ ਬਿਮਾਰੀ ਸਾਡਾ ਹਿੱਸਾ ਨਹੀਂ ਕੋਈ ਵੀ ਬਵਾ ਸਾਡਾ ਹਿੱਸਾ ਨਹੀਂ ਪਰਮੇਸ਼ੁਰ ਸਾਨੂੰ ਸੇਫ ਕਰੇਗਾ ਆਪਣੇ ਲਹੂ 'ਚ ਕਵਰ ਕਰੇਗਾ ਸਾਨੂੰ ਸੰਭਾਲਿਤ ਰੱਖੇਗਾ ਔਰ ਇਹ ਵੀਡੀਓ ਬਣਾਉਣ ਦਾ ਮਕਸਦ ਸਾਡਾ ਇਹ ਆ ਕਿ ਅਸੀਂ ਆਪਣੇ ਭੈਣ ਭਰਾਵਾਂ ਨੂੰ ਦੱਸ ਸਕੀਏ ਕਿ ਅਸੀਂ ਥੋੜ੍ਹੇ 'ਚੋਂ ਥੋੜ੍ਹੇ ਦੇ ਵਿੱਚ ਲੋਕਾਂ ਦੀ ਹੈਲਪ ਕਰੀਏ ਜੇਕਰ ਸਾਡੇ ਕੋਲ ਕੰਪੈਸਟੀ 1,000 ਰੁਪਈਏ ਦੀ ਹੈ 1,000 ਰੁਪਈਏ ਦੀ ਰਸਤ ਲੈ ਕੇ ਬਣਦੀ ਹੈ 1-2 ਚੌਂਕਰਾਂ ਦੇ ਵਿੱਚ ਜੇਕਰ ਸਾਡੇ ਕੋਲ ਕੰਪੈਸਟੀ 500 ਰੁਪਈਏ ਦੀ ਹੈ 500 ਰੁਪਈਏ ਦੀ ਲੈ ਕੇ ਅਸੀਂ ਵੰਡ ਦਈਏ ਕਿਉਂਕਿ ਹੈਲਪ ਕਰਨ ਦਾ ਮਦਦ ਕਰਨ ਦਾ ਸਮਾਂ ਹੈ ਔਰ ਪਰਮੇਸ਼ੁਰ ਦਾ ਵਚਨ ਵੀ ਸਾਨੂੰ ਸਿਖਾਉਂਦਾ ਹੈ
ਕਿ ਅਸੀਂ ਲੋਕਾਂ ਦੀ ਹੈਲਪ ਕਰਨੀ ਇਸ ਮਰੀ ਦੇ ਦਿਨਾਂ ਦੇ ਵਿੱਚ, ਇਸ ਕਾਲ ਦੇ ਦਿਨਾਂ ਦੇ ਵਿੱਚ ਆਪਣੇ ਜੋਗਾਂ ਨੂੰ ਸੰਭਾਲ ਕੇ ਰੱਖਣਾ, ਕਿਉਂਕਿ ਪਰਮੇਸ਼ੁਰ ਆਪ ਸਾਡਾ ਇੰਤਜ਼ਾਮ ਕਰਨ ਵਾਲਾ ਪਰਮੇਸ਼ੁਰ, ਪਰਮੇਸ਼ੁਰ ਸਾਡਾ ਜ਼ਿੰਦਾ ਪਰਮੇਸ਼ੁਰ ਹੈ, ਉਹ ਮਹਾਨ ਪਰਮੇਸ਼ੁਰ, ਉਹ ਸਰਵ ਸ਼ਕਤੀਮਾਨ ਪਰਮੇਸ਼ੁਰ, ਉਹ ਤਿਆਗ ਕਰਨੇ ਵਾਲਾ ਪਰਮੇਸ਼ੁਰ। ਸਭ ਲੋਕ ਅਸੀਂ ਆਪਣੀਆਂ ਅੱਖਾਂ ਬੰਦ ਕਰਾਂਗੇ। ਮੈਂ ਪ੍ਰਾਰਥਨਾ ਕਰਦਾ ਸਰਵ ਸ਼ਕਤੀਮਾਨ ਪਰਮੇਸ਼ੁਰ, ਜਿੰਨੇ ਵੀ ਲੋਕ ਇਸ ਵੀਡੀਓ ਨੂੰ ਦੇਖ ਰਹੇ ਪ੍ਰਭੂ, ਸਭਨਾਂ 'ਤੇ ਫਜ਼ਲ ਕਰੋ, ਕਿਰਪਾ ਕਰੋ ਮੇਰੇ ਪਿਤਾ ਪਰਮੇਸ਼ੁਰ ਪ੍ਰਭੂ, ਸਭ ਦੇ ਸਭ ਲੋਕ ਆਸ਼ਿਸ਼ਿਤ ਹੋਣ ਪਿਤਾ, ਦੇਸ਼ 'ਤੇ ਕਿਰਪਾ ਕਰੋ ਪ੍ਰਭੂ, ਸਭ ਮਰੀ ਥੰਮ ਜਾਏ ਤੁਹਾਡੇ ਸਾਮਰਥੀ ਨਾਮ ਦੇ ਵਿੱਚ, ਬਿਮਾਰੀ ਡੈਡ ਹੋ ਜਾਏ, ਖਤਮ ਹੋ ਜਾਏ ਯੀਸ਼ੂ ਦੇ ਨਾਮ ਦੇ ਵਿੱਚ ਪ੍ਰਭੂ, ਤੁਹਾਡੇ ਨਾਮ ਨੂੰ ਮਹਿਮਾ ਮਿਲੇ, ਤੁਹਾਡੇ ਨਾਮ ਨੂੰ ਜਲਾਲ ਮਿਲੇ ਮੇਰੇ ਸਾਮਰਥੀ ਪਿਤਾ ਪਰਮੇਸ਼ੁਰ ਪ੍ਰਭੂ ਯੀਸ਼ੂ ਨਾਸਰੀ। ਉਦਾਹਰਣ ਜਿੰਨੇ ਲੋਕ ਇਸ ਵੀਡੀਓ ਨੂੰ ਦੇਖ ਰਹੇ ਨੇ, ਸਭਨਾਂ ਨੂੰ ਬਰਕਤ ਦੇਣੀ, ਆਸ਼ਿਸ਼ ਦੇਣੀ ਮੇਰੇ ਪਿਤਾ ਪਰਮੇਸ਼ੁਰ, ਤੁਹਾਡੇ ਨਾਮ ਨੂੰ ਮਹਿਮਾ ਮਿਲੇ, ਤੁਹਾਡੇ ਨਾਮ ਨੂੰ ਜਲਾਲ ਮਿਲੇ, ਤੁਸੀਂ ਕਿਰਪਾ ਕਰਨੇ ਵਾਲੇ ਖੁਦਾ ਜੀ ਪ੍ਰਭੂ, ਦਿਆ ਹੋਰ ਕਿਰਪਾ ਕਰੋ ਪਿਤਾ ਪਰਮੇਸ਼ੁਰ, ਪੂਰੇ ਦੇਸ਼ 'ਤੇ ਕਿਰਪਾ ਕਰੋ ਪਿਤਾ, ਗੌਰਮੈਂਟ 'ਤੇ ਤੁਹਾਡਾ ਫਜ਼ਲ, ਤੁਹਾਡੀ ਕਿਰਪਾ ਹੋ ਪਿਤਾ, ਲੋਕਾਂ ਦੀ ਮਦਦ ਦੇ ਲਈ ਜਦੋਂ ਆ ਰਹੇ ਨੇ ਪ੍ਰਭੂ, ਤੁਹਾਡਾ ਆਤਮਾ ਦੀ ਗਵਾਹੀ ਕਰੇ ਪ੍ਰਭੂ, ਤੁਸੀਂ ਕਿਰਪਾ ਕਰਨੀ ਆਸ਼ਿਸ਼ ਬਰਕਤ ਦੇਣੀ ਕਿਰਪਾ, ਯੀਸ਼ੂ ਮਸੀਹ ਦੇ ਚਲਾਲੀ ਔਰ ਸਾਮਰਥੀ ਨਾਮ ਦੇ ਵਿੱਚ ਅਸੀਂ ਮੰਗਦੇ ਹਾਂ। ਆਮੀਨ।